हाँ जी सत श्री अकाल जी किसान भरावो। समान बहुत लगना ना ठीक है जी, ये टर्बो लाने आया, ये टर्बो की फिटिंग का काम चलता पाया। देखो जी मालपुर तो आया, ये टर्बो की फिटिंग का चल काम शुरू है, चलता पाया। ये शाम तक रेडी आप कार देना जी।
ਹਾਂਜੀ ਅੱਜ ਤਾਂ ਆਪਣੇ ਕੋਲ ਸਵੇਰੇ ਸਵਰਾਜ ਟਰੈਕਟਰ ਆਇਆ ਸੀ ਨਾ ਟਰਬੋ ਲਾਉਣ ਲਈ। ਹੁਣ ਮੇਰੇ ਹਿਸਾਬ ਨਾਲ ਰਾਤ ਦੇ ਕਿੰਨਾ ਟਾਈਮ ਹੋ ਗਿਆ, 12:45 ਵੱਜ ਗਏ ਆ ਜੀ। ਇਹ ਆਪਾਂ ਟਰਬੋ ਇੱਕ ਦਿਨ ਦੇ ਵਿੱਚ ਕੰਪਲੀਟ ਕਰਦਾ। ਸਾਡੀ ਸਾਰੀ ਟੀਮ ਮੈਂਬਰ ਇੱਥੇ ਹੀ ਆ ਜੀ। ਬੜੀ ਮਿਹਨਤ ਕੀਤੀ, ਬੜਾ ਕੀਤਾ ਕੰਮ। ਅਸੀਂ ਹਾਲਾਤ ਆ ਟਰਬੋ ਦੀ ਫਿਟਿੰਗ ਤੁਸੀਂ ਦਿਖਾਤੀ ਆ। ਬਾਕੀ ਸਾਡੇ ਮਾਮਾ ਜੀ ਜਿਹੜੇ ਮਾਲਪੁਰ ਤੋਂ ਆਏ ਸੀ ਸਾਡੀ ਹੈਲਪ ਕਰਾਉਣ, ਉਹਨਾਂ ਤੋਂ ਵੀ ਰਿਵਿਊ ਲੈ ਲੈਂਦੇ ਆਪਾਂ ਕੰਮ ਬਾਰੇ। ਹਲੋ ਦੱਸੋ ਜੀ। ਬਹੁਤ ਵਧੀਆ ਕੰਮ ਆ। ਤੇ ਟਰਬੋ ਜਿਹੜਾ ਆ ਹਰੇਕ ਟਰੈਕਟਰ ਨੂੰ ਮੁੰਡਾ ਲਾਉਂਦਾ ਆ, ਕਾਲੇ ਬੱਕਰੇ। ਤੇ ਜਿੱਦਾਂ ਵੀ ਮੁੰਡੇ ਅੱਜ ਕੱਲ੍ਹ ਦੇ ਸਿਟੀ ਮਾਰਨਾ ਚਾਹੁੰਦੇ ਆ, ਖਿਚਾਈ ਪੂਰੀ ਆ, ਸਾਰਾ ਕੁਛ ਕਰਦਾ। ਤੇ ਬਿਲਕੁਲ ਸਹੀ ਆ। ਸਵਰਾਜ ਨੂੰ ਹੁਣ ਲਾ ਕੇ ਹਟੇ ਹਾਂ ਅਸੀਂ। ਮੈਂ ਤਾਂ ਉੱਦੇ ਵੈਸੇ ਰਿਸ਼ਤੇਦਾਰੀ 'ਚ ਆਇਆ ਸੀ ਤੇ ਇੱਥੇ ਅਟਕ ਗਿਆ। ਤੇ ਨਾਲ ਕਰਾਇਆ ਮੇਰੀ ਦੁਕਾਨ ਮਾਲਪੁਰ ਵਰਕਸ਼ਾਪ ਆ ਟਰੈਕਟਰਾਂ ਦੀ। ਸੋ ਮੁੰਡਾ ਬਹੁਤ ਵਧੀਆ ਕੰਮ ਕਰਦਾ ਇੱਥੇ।